ਵੋਟਾਂ ਦੇ ਛੋੜ ਕੋਈ ਪੀਓ ਕੈਂਡੀਡੇਟ ਦਾ ਹੀ ਖੋਟ ਸਕਦਾ ਈ ਪੰਜ ਸਾਹਿਬ ਪੀਓ ਹੱਥ 'ਚ ਰੱਖੇ ਆ ਬਾਜੂ ਤੂੰ ਜ਼ਿੰਮੇਵਾਰੀ ਚਾਹੀਦਾ ਤੇ ਇਨਸ਼ਾਅੱਲਾ ਤੇਰੀ ਸਦੂਕੜੀ ਦੇ ਵਿੱਚ ਖਾਲੀ ਹੋ ਸੀ ਨਾ ਜਿੰਦੇ ਰਹੋ ਬਾਈ ਅੱਛਾ ਜੀ ਇਹ ਸੁਣਾ ਇਸ਼ਤਿਹਾਰ ਕਦਾ ਨਾਲ ਤੇਰੇ ਲੱਗੇ ਖਲੋਤੇ ਅੱਲਾ ਦਾ ਬੰਦਾ ਕੋਈ ਫੋਟੋ ਤੋਂ ਚਾਜ ਦਾ ਬਣਵਾ ਲਵੇ ਆ ਇਸ ਨੂੰ ਵੇਖ ਕੇ ਸ਼ਹਿਰ ਵਾਲੇ ਕੁੱਤੇ ਭੌਕਦੇ ਰਹੇ ਅਸਲ ਗਲਤੀ ਮੇਰੇ ਕੋਲ ਹੋਈ ਏ ਮੈਂ ਫੋਟੋ ਛਿਕਾ ਬੈਠਾ ਕੋਈ ਸੱਚੀ ਏਡਾ ਗੰਦਾ ਪਿਆ ਲੱਗਦਾ ਥੋੜੀ ਜਿਹੀ ਹਵਾ ਲੱਗੇ ਤੇ ਇਹ ਮਾਲੂਮ ਹੁੰਦਾ ਜਿਵੇਂ ਯਜ਼ੀਦ ਦੀ ਜਿੰਦ ਪਈ ਨਿਕਲਦੀ ਹੈ ਮਾਰੋ ਧੀਆ ਤੇ ਪੋਤਰਾ ਪੂਰਾ ਸਾਲ ਬੰਨੋ ਹੀ ਸਹੀ ਤੇ ਨਿਸ਼ਾਨ ਹੀ ਤੈਨੂੰ ਉਹ ਮਿਲੇ ਜਿਹੜਾ ਤੂੰ ਆਪਣੇ ਘਰ ਹੀ ਨਹੀਂ ਸਮਝਾ ਸਕਦਾ ਜੀ ਜੀ ਉਹ ਤਾਂ ਅਸਾਂ ਪਕਾਈ ਖਲੋਤੇ ਨਾ ਮਿਹਰਬਾਨੀ ਹੋਰ ਹੀ ਕਰਨੀ ਹੈ ਪਿਛਲੇ ਇਲੈਕਸ਼ਨ ਤੂੰ 4 ਵਜੇ ਗੇਟ ਬੰਦ ਕਰ ਦਿੱਤਾ ਜੇ ਸਾਨੂੰ ਕਾਧਾ ਟਾਪ ਤੇ ਭੁਗਤਣਾ ਪਿਆ ਹੈ ਜੇ ਬੂਹਾ ਟਾਈਮ ਤੋੜੀ ਲੱਥਾ ਰਿਹਾ ਤਾਂ ਇਨਸ਼ਾਅੱਲਾ ਦਰਬਾਰ ਤੇ ਭੁਗਤਾਂ ਹੈ ਮਿਹਰਬਾਨੀ ਤੇਰੀ ਮਿਹਰਬਾਨੀ ਅੱਛਾ ਤੇ ਇੱਕ ਮਿਹਰਬਾਨੀ ਹੋਰ ਹੀ ਕਰਨੀ ਹੈ ਨਜ਼ਦੀਕ ਦੇ ਲੋਕ ਤਾਂ ਆਵੇ ਸਨ ਤੇ ਜਿਹੜੇ ਦੂਰ ਦੇ ਲੋਕ ਇਹਨੂੰ ਉਹਨਾਂ ਦੇ ਹਰ ਦੇ ਬੂਹੇ ਤੇ ਤੇਰੀ ਇੱਕ ਇੱਕ ਟੈਕਸੀ ਆਉਣੀ ਚਾਹੀਦੀ ਹੈ ਉਹ ਮੈਂ ਫਾਇਦਾ ਕਾ ਛੋੜੇ ਇਲੈਕਸ਼ਨ ਦੀ ਸਵੇਰ ਦੀ 8 ਵਜੇ ਨਹੀਂ ਤੁਹਾਨੂੰ ਬਗੈਰ ਵੇੜੇ ਦੇ ਟੈਕਸੀਆਂ ਤੋਂ ਹੋਰ ਕਿਸੇ ਨਾ ਮਿਲਦੀਆਂ ਬਸ ਬਸ ਬਹਾਦਰ ਖਾਂ ਦਿਲ ਤੇ ਨਾ ਰੱਖੇ ਏਡੇ ਇਲੈਕਸ਼ਨ ਲੜੀ ਹੋਏ ਤਾਂ ਘਰੋਂ ਟੈਕਸੀਆਂ ਚਲਾਉਣੀਆਂ ਪਾਉਂਦੀਆਂ ਨੇ ਬਾਬਾ ਸਾਰੇ ਧੰਦੇ ਕਰਨੇ ਪਾਉਂਦੇ ਮੈਂ ਹਰ ਸ਼ਾਇ ਆ ਕਾੜੀ ਛੋੜ ਦਿੱਤੀ ਮੈਨੂੰ ਪਤਾ ਨੀ ਨਿੱਕੇ ਨਿੱਕੇ ਕੰਮ ਤੁਹਾਡੇ ਮੈਂ ਕਰਨਾ ਇਸੇ ਵਜ੍ਹਾ ਤੇ ਅਸਾਂ ਤੇਰੇ ਤੇ ਦਿਲ ਰੱਖੀ ਖਲੋਤੇ ਹਾਂ ਤੁਹਾਡੇ 'ਚ ਨਾ ਕੋਈ ਨਹੀਂ ਅੱਧੀ ਰਾਤ ਨੂੰ ਤੁਹਾਡਾ 'ਚ ਬੰਦਾ ਜੀ ਉਠਾ ਲਵੇ ਤੁਸੀਂ ਇਨਕਾਰ ਕਦਾ ਨਹੀਂ ਕੀਤਾ ਮੈਂ ਆਪ ਐਲਾਨ ਕੀਤਾ ਹੋਵੇ ਜੇ ਇਹਨੂੰ ਕੰਮ ਹੋਵੇ ਉਹ ਮੈਨੂੰ ਅੱਧੀ ਰਾਤ ਨੂੰ ਆਪਣੇ ਘਰ ਉਠਾ ਸਕਦੇ ਜੀ ਹਾਂ ਜੀ ਹਾਂ ਕਿਉਂਕਿ ਗਰੀਬ ਲੋਕ ਜੋ ਇਹਨਾਂ ਦੇ ਕੰਮ ਤਾਂ ਬੜੇ ਹਨ ਹਾਂ ਤੁਹਾਨੂੰ ਫੋਨ ਦੇ ਪਾਵਾਂਗੇ ਜੀ ਹਾਂ ਅੱਗੇ ਵਾਲਾ ਮੈਂਬਰ ਹੀ ਰਸਤੇ 'ਚ ਕਿਉਂ ਬਸੇ ਆਏ ਤੁਹਾਡੇ ਨਿੱਕੇ ਨਿੱਕੇ ਕੰਮ ਖਾ ਗਿਆ ਜੇ ਅੱਲਾ ਦਾ ਬੰਦਾ ਉਹ ਸਾਨੂੰ ਅੱਧੀ ਰਾਤ ਦੇ ਕੰਮ ਦੇਂਦਾ ਰਹਿੰਦਾ ਤੇ ਇਨਸ਼ਾਅੱਲਾ ਬਿਲਾ ਮੁਕਾਬਲਾ ਬਣਿਆ ਅੱਜ ਪੋਲਿੰਗ ਜਾ ਰਹੀ ਹੈ ਠੀਕ ਹੈ ਅਸਾਂ ਹੀ ਲਾਈਨ ਲੱਗੇ ਖਲੋਤੇ ਹਾਂ ਵਾਹ ਵਾਹ ਮਲਕ ਜੀ ਤੁਸੀਂ ਛਾਤੀ ਤੇ ਤੁਸੀਂ ਡੂਬ ਗਏ ਹੈ ਪਹਿਲੇ ਉਹਦੇ ਬੋਰਡ ਮੂੰਹ ਤੇ ਆਏ ਪਿਆ ਮੈਂ ਤਾਂ ਤੀਲੇ ਨਾਲ ਵੇਚ ਦਿਖੇਂਦਾ ਰਿਹਾ ਮੈਂ ਤਾਂ 70 ਕਦਮ ਦੀ ਚਾਰ ਰੋਟੀ ਕਾਇ ਨਹੀਂ ਅੰਦਰ ਤੇ ਹਾਲ ਤੂੰ ਸੱਟਾ ਪਰ ਦੇ ਮਣੇ ਬਾਬਾ ਗਵਰਨਮੈਂਟ ਦਾ ਸਖਤ ਕਾਨੂੰਨ ਹੈ ਇਹ ਤੂੰ ਤਾਂ ਆਪਣੀ ਪਾਉਂਦਾ ਵੇਖ ਹੀ ਨਹੀਂ ਸਕਦਾ ਮੈਂ ਡਿੱਠੀ ਬੈਠਾ ਤੂੰ ਦੇ ਨਾ ਜਿਹੜਾ ਨੋ ਤੇ ਸਿਆਈ ਲਵਾਈ ਬਜੇ ਅੱਲਾ ਦਾ ਬੰਦਾ ਮੈਂ ਤਾਂ ਧੋਕਲਾ ਤੇ ਵਾ ਦੁਬਾਰਾ ਭੁਗਤਵਾ ਨਾ ਨਾ ਇਹ ਕਾਨੂੰਨ ਹੀ ਕਾਇ ਜਿਹੜੇ ਗਰ ਥੋਕ ਲੱਗਦੀ ਹੈ ਉਹ ਉਹਦਾ ਹੀ ਵੰਜੇ ਮਿੰਬਰ ਤੋਂ ਕੋਈ ਲੋੜ ਨਹੀਂ ਹੁੰਦੀ ਅਸਾਂ ਤੇਰੇ ਵੋਟਰ ਹੀ ਆਏ ਸਪੋਰਟਰ ਹੀ ਆਏ ਹਰ ਪਾਸੇ ਮਾਮਲਾ ਤੇ ਸਤਾਵਨ ਕਰਨਾ ਬਸ ਛੋੜੋ ਬਣ ਗਈਆਂ ਅੱਜ ਖੁੱਲੀ ਕਚਾਰੀ ਹੈ ਦੱਸੋ ਤੁਹਾਡੇ ਨਾਲ ਕਾਇ ਕਾਇ ਛੇੜਿਆ ਅਸਾਂ ਤੈਨੂੰ ਵੈਲਫੇਅਰ ਦੇ ਕੰਮ ਆ ਦੇ ਸਾਨੂੰ ਛੇੜ ਛਾੜ ਦੀ ਜ਼ਰੂਰਤ ਕੋਈ ਨਹੀਂ ਅੱਛਾ ਤੈਂ ਵਾਦਾ ਕੀਤਾ ਆਈ ਤੂੰ ਆਪਣੀ ਕੋਠੀ ਤੂੰ ਛੇਕ ਕੇ ਇਸੇ 19 ਕਸੀ ਤੋੜੀ ਸਾਨੂੰ ਇੱਕ ਪੱਕੀ ਤਾਂ ਦੇ ਚਾ ਥੋੜਾ ਜੀ ਤੁਹਾਡਾ ਰੱਖ ਬਚਰੀ ਸੀ ਆ ਸੀ ਕੋ ਹੈ ਤੈ ਪੱਕੀ ਉਹ ਮੈਂ ਰਾਤ ਦਾ ਸੌਣ ਬੈਠਾ ਮੈਂ ਭਾਈ ਨੂੰ ਆਖਿਆ ਕਿ ਲਾਕੀ ਲਾ ਚਿਰੀਂਦਾ ਤੇ ਚਿਰੀ ਵਣਦੇ ਆ ਬੜਾਂਦਾ ਤਾਂ ਭੂਏ ਤੇ ਪੇ ਹਾਂ ਤੋੜ ਮਨਸੂਬਾ ਨਾ ਮਲਾਇਆ ਤੁਹਾਡੇ ਘਰ ਨਾ ਰਾਜਾ ਬਣਵਾਉਂਗਾ ਵਾਹ ਰੇ ਵਾਹ ਇਹ ਮਾਰਕ ਅੰਦਰੋ ਨਿਕਲਦੇ ਹੋਏ ਚੜ ਵੈਸੇ ਤੇਰੇ ਬੱਚਿਆਂ ਤਾਂ ਦੁਆਈ ਕਰੇ ਦੇ ਇਨਸ਼ਾ ਅੱਲਾ ਤਾਲਾ ਗਰੀਆਂ ਵਾਲੇ ਤੁਹਾਨੂੰ ਮੰਨੀਏ ਜੂ ਆ ਜਾਏ
ਅਸੰਚਾ ਸੇਨਾ ਦੇ ਤੇਰਾ ਇਤਨਾ ਹਲਕਾ ਆ ਸਰ ਹੋਵੇ ਬਈ ਸੁੱਤੇ ਹੋ ਜਾ ਤੇ ਚਾਵੇਂ ਗੰਦਾ ਪਾਣੀ ਇਲਾਕੇ ਚ ਅਗਰ ਮਿਹਰਬਾਨੀ ਹੋ ਸਕਦੀ ਤੇ ਸਾਡਾ ਗੰਦਾ ਪਾਣੀ ਤਾਂ ਘਟਾ ਜਾ ਪੂਰੇ ਵਾਰਡ ਫਿਰਿਆ ਇਤਨਾ ਗੰਦਗੀ ਥਾਈ ਨਹੀਂ ਜਿਹੜਾ ਤੁਹਾਡੇ ਘਰ ਤੇਰੀ ਜ਼ਬਾਨ ਹਲਣੀ ਆ ਸਾਡਾ ਗੰਦ ਸਾਫ਼ ਹੋ ਵਣਨਾ ਕੱਲ ਮਿਸਤਰੀ ਤੇ ਸੀਮੈਂਟ ਆਵੇ ਦੀ ਠੀਕ ਹੈ ਭਾਵੇਂ ਨਵੀਆਂ ਬਣਵਾਓ ਤੇ ਭਾਵੇਂ ਪਿਸ਼ਾਬ ਵਾਲੀਆਂ ਬੋਲੀਆਂ ਕਰਵਾਓ ਠੀਕ ਆ ਸਦਾ ਦੇ ਇੰਜ ਪੁਰਾਣੀਆਂ ਨੂੰ ਬਣਾ ਜਿਵੇਂ ਮਾਲੂਮ ਹੁੰਦਾ ਐਮ ਪੀ ਏ ਘਰੂ ਰੀਤੀਆਂ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਮੈਂ ਇਹੋ ਜਿਹੀ ਲਾ ਰੱਖਣੀ ਹੈ ਪੂਰੇ ਵਸੇ ਤਾਂ ਪਾਣੀ ਤੁਹਾਡੀ ਮੋਟੜੀ ਜੁੜਾ ਲੇਵਲ ਲੇਵਲ ਹੈ